ਤੁਸੀਂ ਇਹ ਗੱਲ ਕਿਤੇ ਨਾ ਕਿਤੇ ਜ਼ਰੂਰ ਸੁਣੀ ਹੋਵੇਗੀ ਕਿ ਪਲੇਨ ਸਭ ਤੋਂ ਸੁਰੱਖਿਅਤ ਸਾਧਨ ਹਨ ਟਰੈਵਲ ਕਰਨ ਦੇ। ਅਸਲ ਦੇ ਵਿੱਚ ਜਹਾਜ਼ ਦੇ ਅੰਦਰ 100% ਸੇਫਟੀ ਦਾ ਪ੍ਰਬੰਧ ਕੀਤਾ ਜਾਂਦਾ ਹੈ, ਜਿਸ ਦੇ ਨਾਲ ਹੀ ਇਹਨਾਂ ਦੇ ਹਾਦਸੇ ਘੱਟ ਹੁੰਦੇ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਪਲੇਨ ਦੇ ਅਜਿਹੇ ਸੇਫਟੀ ਫੀਚਰ ਦੱਸਣ ਜਾ ਰਹੇ ਹਾਂ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਸੋ ਜੁੜੇ ਰਹੋ ਮੇਰੇ ਨਾਲ, ਮੈਂ ਹਾਂ ਤੁਹਾਡਾ ਹੋਸਟ ਜਸਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਜੋਟ ਟੀਵੀ। ਜੇਕਰ ਤੁਸੀਂ ਸਾਡੇ YouTube ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਮੈਂ ਇਦਾਂ ਨੌਲੇਜ ਤੇ ਇਨਫੋਰਮੇਸ਼ਨ ਵਾਲੀਆਂ ਵੀਡੀਓ ਹੀ ਅਪਲੋਡ ਕਰਦਾ ਹਾਂ। ਇੰਪਰੂਵ ਟੈਸਟਿੰਗ, ਜਦੋਂ ਵੀ ਕੋਈ ਪਲੇਨ ਉਡਾਇਆ ਜਾਂਦਾ ਹੈ ਤਾਂ ਕਮਰਸ਼ੀਅਲੀ ਇਸ ਦੇ ਸਾਰੇ ਪਾਰਟ ਨੂੰ ਟੈਸਟ ਕੀਤਾ ਜਾਂਦਾ ਹੈ, ਇੱਥੋਂ ਤੱਕ ਕਿ ਜਹਾਜ਼ ਦੀ ਟੈਸਟ ਫਲਾਈਟ ਵੀ ਲਈ ਜਾਂਦੀ ਹੈ। ਪਿਛਲੇ ਕੁਝ ਸਾਲਾਂ ਦੇ ਵਿੱਚ ਜਹਾਜ਼ ਨੂੰ ਚੈੱਕ ਕਰਨ ਦਾ ਮੈਥਡ ਬਹੁਤ ਉੱਚੇ ਪੱਧਰ ਤੇ ਪਹੁੰਚ ਚੁੱਕਾ ਹੈ। ਜਿਵੇਂ ਕਿ ਪਲੇਨ ਦੇ ਵਿੰਗਸ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਨੂੰ ਪਹਿਲਾਂ ਦੇ ਨਾਲੋਂ ਬਹੁਤ ਜ਼ਿਆਦਾ ਹੁਣ ਫਲੈਕਸੀਬਲ ਬਣਾਇਆ ਜਾਂਦਾ ਹੈ, ਇੱਥੋਂ ਤੱਕ ਕਿ ਇਹਨਾਂ ਨੂੰ 90 ਡਿਗਰੀ ਤੱਕ ਵੀ ਵਿੰਡ ਕਰਕੇ ਦੇਖਿਆ ਜਾਂਦਾ ਹੈ ਤਾਂ ਕਿ ਹਰ ਤਰ੍ਹਾਂ ਦੇ ਖਰਾਬ ਤੋਂ ਖਰਾਬ ਮੌਸਮ ਦਾ ਵੀ ਮੁਕਾਬਲਾ ਕਰ ਸਕਣ। ਇਸ ਤੋਂ ਇਲਾਵਾ ਪਲੇਨ ਦੇ ਇੰਜਨ ਨੂੰ ਅੱਗ ਲਗਾ ਕੇ ਵੀ ਚੈੱਕ ਕੀਤਾ ਜਾਂਦਾ ਹੈ। ਜੇਕਰ ਪਲੇਨ ਦਾ ਇੰਜਨ ਅੱਗ ਲੱਗਣ ਦੇ ਬਾਵਜੂਦ ਵੀ ਚੱਲਦਾ ਰਹਿੰਦਾ ਹੈ ਤਾਂ ਇਸ ਨੂੰ ਠੀਕ ਮੰਨਿਆ ਜਾਂਦਾ ਹੈ, ਜੇਕਰ ਇਹ ਬੰਦ ਹੋ ਜਾਂਦਾ ਹੈ ਤਾਂ ਇਸ ਨੂੰ ਫੇਲ ਮੰਨਿਆ ਜਾਂਦਾ ਹੈ। ਇਸ ਤੋਂ ਬਿਨਾਂ ਪਲੇਨ ਦੇ ਹਰ ਇੱਕ ਪਾਰਟ ਨੂੰ ਐਕਸਟ੍ਰੀਮ ਪ੍ਰੈਸ਼ਰ ਤੇ ਟੈਂਪਰੇਚਰ ਦੇ ਉੱਪਰ ਚੈੱਕ ਕੀਤਾ ਜਾਂਦਾ ਹੈ ਤਾਂ ਕਿ ਇਸ ਕੰਡੀਸ਼ਨ ਦੇ ਵਿੱਚ ਵੀ ਕਿਸੇ ਪਾਰਟ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ। ਨੰਬਰ 2 ਦੇ ਉੱਪਰ ਹੈ ਜੀ ਫਾਇਰ ਪ੍ਰੂਫ ਸੀਟ। ਜੇਕਰ ਤੁਸੀਂ ਪਲੇਨ ਦੇ ਵਿੱਚ ਕਦੇ ਸਫ਼ਰ ਕੀਤਾ ਹੈ ਤਾਂ ਤੁਸੀਂ ਜਾਣਦੇ ਹੋਵੋਗੇ ਕਿ ਪਲੇਨ ਦੀਆਂ ਸੀਟ ਜ਼ਿਆਦਾਤਰ ਹਾਰਡ ਅਤੇ ਅਨਕੰਫਰਟੇਬਲ ਹੁੰਦੀਆਂ ਨੇ, ਪਰ ਕੀ ਤੁਹਾਨੂੰ ਪਤਾ ਹੈ ਕਿ ਇਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਕਿਉਂ ਡਿਜ਼ਾਈਨ ਕੀਤਾ ਜਾਂਦਾ ਹੈ? ਮੰਨ ਲਓ ਜੇਕਰ ਕੋਈ ਪਲੇਨ ਦੇ ਵਿੱਚ ਹਾਦਸਾ ਹੁੰਦਾ ਹੈ ਜਾਂ ਅੱਗ ਲੱਗ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਸੀਟਾਂ ਹੀ ਅੱਗ ਨੂੰ ਫੜਦੀਆਂ ਨੇ। ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਸੀਟ ਕੱਪੜੇ ਦੀਆਂ ਬਣੀਆਂ ਹੁੰਦੀਆਂ ਨੇ, ਪਰ ਕੁਝ ਸਮਾਂ ਪਹਿਲਾਂ ਫਲਾਈਟ ਅਥਾਰਟੀ ਅਤੇ ਨਾਸਾ ਨੇ ਮਿਲ ਕੇ ਇੱਕ ਅਜਿਹਾ ਕੱਪੜਾ ਤਿਆਰ ਕੀਤਾ ਹੈ ਜਿਹੜਾ ਕਿ ਫਾਇਰ ਪ੍ਰੂਫ ਹੁੰਦਾ ਹੈ, ਯਾਨੀ ਕਿ ਉਹ ਅੱਗ ਨੂੰ ਨਹੀਂ ਫੜਦਾ। ਇਸ ਨੂੰ ਪਲੇਨ ਦੀਆਂ ਸੀਟਾਂ ਤੇ ਕੁਸ਼ਨ ਦੇ ਤੌਰ ਤੇ ਚੜਾਇਆ ਜਾਂਦਾ ਹੈ, ਇਸ ਦੇ ਕਾਰਨ ਇਹ ਕਾਫੀ ਜ਼ਿਆਦਾ ਸਖਤ ਹੁੰਦਾ ਹੈ। ਇਹਨਾਂ ਸੀਟਾਂ ਦਾ ਫਾਇਦਾ ਇਹ ਹੈ ਕਿ ਮੰਨ ਲਓ ਜਹਾਜ਼ ਦੇ ਵਿੱਚ ਅੱਗ ਵੀ ਲੱਗ ਜਾਂਦੀ ਹੈ ਤਾਂ ਪੈਸੇਂਜਰ ਨੂੰ ਜ਼ਿਆਦਾ ਤੋਂ ਜ਼ਿਆਦਾ ਸੇਫਟੀ ਮਿਲਦੀ ਹੈ। ਨੰਬਰ 3 ਦੇ ਉੱਪਰ ਹੈ ਜੀ ਬਾਥਰੂਮ ਐਸਟ੍ਰੇ। ਜਿਹੜੇ ਲੋਕ ਰੈਗੂਲਰਲੀ ਪਲੇਨ ਦਾ ਸਫ਼ਰ ਕਰਦੇ ਨੇ ਉਹ ਚੰਗੀ ਤਰ੍ਹਾਂ ਜਾਣਦੇ ਹੋਣਗੇ ਕਿ ਪਲੇਨ ਦੇ ਵਿੱਚ ਸਮੋਕਿੰਗ ਕਰਨਾ ਬਿਲਕੁਲ ਵੀ ਅਲਾਊ ਨਹੀਂ ਹੁੰਦਾ। ਇਸ ਦਾ ਕਾਰਨ ਇਹ ਹੈ ਕਿ ਸਮੋਕਿੰਗ ਕਰਨ ਦੇ ਨਾਲ ਪਲੇਨ ਦੇ ਵਿੱਚ ਅੱਗ ਲੱਗਣ ਦਾ ਖਤਰਾ ਬਹੁਤ ਜ਼ਿਆਦਾ ਹੁੰਦਾ ਹੈ। ਪਰ ਕੀ ਤੁਸੀਂ ਕਦੇ ਨੋਟ ਕੀਤਾ ਹੈ ਕਿ ਪਲੇਨ ਦੀ ਹਰ ਟਾਇਲਟ ਦੇ ਵਿੱਚ ਐਸਟ੍ਰੇ ਕਿਉਂ ਲੱਗੀ ਹੁੰਦੀ ਹੈ, ਜਦੋਂ ਕਿ ਉਸ ਐਸਟ੍ਰੇ ਦੇ ਨਾਲ ਹੀ ਨੋ ਸਮੋਕਿੰਗ ਦਾ ਬੋਰਡ ਵੀ ਲੱਗਿਆ ਹੁੰਦਾ ਹੈ? ਤਾਂ ਫਿਰ ਵੀ ਟਾਇਲਟ ਦੇ ਵਿੱਚ ਐਸਟ੍ਰੇ ਬਣਾਉਣ ਦਾ ਮਤਲਬ ਕੀ ਹੈ? ਇਸ ਦਾ ਕਾਰਨ ਇਹ ਹੈ ਕਿ ਕੁਝ ਲੋਕ ਆਦਤ ਤੋਂ ਮਜਬੂਰ ਹੁੰਦੇ ਨੇ ਤੇ ਪਲੇਨ ਦੀ ਟਾਇਲਟ ਦੇ ਵਿੱਚ ਹੀ ਸਿਗਰਟ ਪੀਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਇਹ ਨਹੀਂ ਜਾਣਦੇ ਕਿ ਪਲੇਨ ਦੇ ਵਿੱਚ ਆਲਮੋਸਟ ਹਰ ਇੱਕ ਚੀਜ਼ ਹੀ ਅਜਿਹੀ ਹੁੰਦੀ ਹੈ ਜਿਹੜੀ ਕਿ ਬਹੁਤ ਜ਼ਿਆਦਾ ਜਲਦੀ ਅੱਗ ਨੂੰ ਫੜਦੀ ਹੈ। ਇਸ ਲਈ ਜੇਕਰ ਗਲਤੀ ਦੇ ਨਾਲ ਵੀ ਪਲੇਨ ਦੇ ਵਿੱਚ ਕੋਈ ਛੋਟੀ ਮੋਟੀ ਅੱਗ ਵੀ ਲੱਗਦੀ ਹੈ ਤਾਂ ਸਾਰਾ ਪਲੇਨ ਤਬਾਹ ਹੋ ਸਕਦਾ ਹੈ। ਤਾਂ ਇਹ ਐਸਟ੍ਰੇ ਪਲੇਨ ਦੀਆਂ ਟਾਇਲਟ ਦੇ ਵਿੱਚ ਇਸ ਲਈ ਲਗਾਈਆਂ ਜਾਂਦੀਆਂ ਨੇ ਕਿ ਜੇਕਰ ਕੋਈ ਮੂਰਖ ਇੱਥੇ ਸਿਗਰਟ ਪੀਣ ਦੀ ਕੋਸ਼ਿਸ਼ ਵੀ ਕਰਦਾ ਹੈ ਤਾਂ ਬਾਅਦ ਦੇ ਵਿੱਚ ਉਹ ਆਪਣੀ ਬਚੀ ਹੋਈ ਸਿਗਰਟ ਇਸ ਐਸਟ੍ਰੇ ਦੇ ਵਿੱਚ ਹੀ ਸੁੱਟੇ ਇੱਧਰ ਉੱਧਰ ਸੁੱਟਣ ਦੀ ਬਜਾਏ, ਕਿਉਂਕਿ ਇਸ ਦੇ ਨਾਲ ਪਲੇਨ ਦੇ ਵਿੱਚ ਅੱਗ ਲੱਗਣ ਦਾ ਖਤਰਾ ਬਹੁਤ ਜ਼ਿਆਦਾ ਹੁੰਦਾ ਹੈ। ਨੰਬਰ 4 ਤੇ ਹੈ ਜੀ ਪਾਵਰ ਬੈਂਡ। ਜ਼ਿਆਦਾਤਰ ਜਹਾਜ਼ ਦੇ ਐਕਸੀਡੈਂਟ ਦਾ ਕਾਰਨ ਪਾਵਰ ਫੇਲਿਅਰ ਵੀ ਹੁੰਦਾ ਹੈ, ਕਿਉਂਕਿ ਜ਼ਿਆਦਾਤਰ ਜਹਾਜ਼ ਦੇ ਸਾਰੇ ਫੰਕਸ਼ਨ ਬਿਜਲੀ ਦੀ ਮਦਦ ਦੇ ਨਾਲ ਹੀ ਚੱਲਦੇ ਹੁੰਦੇ ਨੇ। ਜੇਕਰ ਇਹਨਾਂ ਦੇ ਵਿੱਚ ਕੋਈ ਖਰਾਬੀ ਆ ਜਾਂਦੀ ਹੈ ਤਾਂ ਪਲੇਨ ਦੇ ਐਕਸੀਡੈਂਟ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ ਨੇ, ਤੇ ਇਹੀ ਕਾਰਨ ਹੈ ਕਿ ਜਹਾਜ਼ ਇਲੈਕਟ੍ਰਿਸਿਟੀ ਯਾਨੀ ਕਿ ਬਿਜਲੀ ਤੋਂ ਬਿਨਾਂ ਧਰਤੀ ਦੇ ਉੱਪਰ ਲੈਂਡ ਵੀ ਨਹੀਂ ਕਰ ਸਕਦਾ। ਇਹੀ ਸਮੱਸਿਆ ਦਾ ਹੱਲ ਕਰਨ ਦੇ ਲਈ ਪਲੇਨ ਦੇ ਵਿੱਚ ਛੋਟੀਆਂ ਛੋਟੀਆਂ ਟਰਬਾਈਨ ਲੱਗੀਆਂ ਹੁੰਦੀਆਂ ਹਨ, ਜਿਨ੍ਹਾਂ ਨੂੰ ਰੈਂਪ ਏਅਰ ਟਰਬਾਈਨ ਵੀ ਕਿਹਾ ਜਾਂਦਾ ਹੈ। ਇਹ ਆਮ ਤੌਰ ਤੇ ਪਲੇਨ ਦੇ ਵਿੰਗਸ ਦੇ ਥੱਲੇ ਲੱਗੀਆਂ ਹੁੰਦੀਆਂ ਨੇ। ਜੇਕਰ ਜਹਾਜ਼ ਦੇ ਵਿੱਚ ਕੋਈ ਇਲੈਕਟ੍ਰਿਸਿਟੀ ਪ੍ਰੋਬਲਮ ਆ ਜਾਂਦੀ ਹੈ ਤਾਂ ਇਹ ਟਰਬਾਈਨ ਇਲੈਕਟ੍ਰਿਸਿਟੀ ਪੈਦਾ ਕਰਦੀਆਂ ਨੇ ਤੇ ਜਹਾਜ਼ ਨੂੰ ਬਿਜਲੀ ਮੁਹੱਈਆ ਕਰਵਾਉਂਦੀਆਂ ਨੇ। ਨੰਬਰ 5 ਦੇ ਉੱਪਰ ਹੈ ਜੀ ਪਾਇਲਟ ਮੋਨੀਟਰਿੰਗ। ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਲੌਂਗ ਡਰਾਈਵ ਕਰਨਾ ਕਾਫੀ ਜ਼ਿਆਦਾ ਮੁਸ਼ਕਲ ਹੁੰਦਾ ਹੈ। ਜੇਕਰ ਤੁਸੀਂ ਜ਼ਮੀਨੀ ਰਸਤੇ ਜਾ ਰਹੇ ਹੋ ਤਾਂ ਤੁਸੀਂ ਥੱਕ ਜਾਂਦੇ ਹੋ ਤਾਂ ਰਸਤੇ ਦੇ ਵਿੱਚ ਤੁਸੀਂ ਸਾਈਡ ਤੇ ਗੱਡੀ ਰੋਕ ਕੇ ਆਰਾਮ ਕਰ ਸਕਦੇ ਹੋ, ਪਰ ਇੱਕ ਪਾਇਲਟ ਲਈ ਅਜਿਹਾ ਕਰਨਾ ਇੰਪੋਸੀਬਲ ਹੁੰਦਾ ਹੈ। ਕਈ ਵਾਰ ਲੰਬੀ ਫਲਾਈਟ ਦੇ ਦੌਰਾਨ ਪਾਇਲਟ ਇੰਨੇ ਜ਼ਿਆਦਾ ਥੱਕ ਜਾਂਦੇ ਨੇ ਕਿ ਉਹ ਪਲੇਨ ਚਲਾਉਂਦੇ ਚਲਾਉਂਦੇ ਹੀ ਸੌਂ ਜਾਂਦੇ ਨੇ। ਭਾਵੇਂ ਕਿ ਪਲੇਨ ਦੇ ਸਾਰੇ ਫੰਕਸ਼ਨ ਆਟੋਮੈਟਿਕ ਹੁੰਦੇ ਨੇ, ਪਰ ਇਹ ਫਿਰ ਵੀ ਕਾਫੀ ਰਿਸਕੀ ਹੁੰਦਾ ਹੈ। ਇਹ ਡਿਵਾਈਸ ਜਿਹੜੀ ਤੁਸੀਂ ਦੇਖ ਰਹੇ ਹੋ ਇਸ ਨੂੰ ਪਲੇਨ ਦੀ ਸੇਫਟੀ ਨੂੰ ਦੇਖਦੇ ਹੋਏ ਬਣਾਇਆ ਗਿਆ ਹੈ। ਇਸ ਡਿਵਾਈਸ ਦਾ ਨਾਮ ਕਰੂ ਅਲਰਟ ਹੈ। ਇਸ ਡਿਵਾਈਸ ਦੇ ਵਿੱਚ ਪਾਇਲਟ ਡੈਸਟੀਨੇਸ਼ਨ ਅਤੇ ਟਾਈਮ ਨੂੰ ਐਡ ਕਰ ਦਿੰਦਾ ਹੈ ਤੇ ਫਿਰ ਇਹ ਡਿਵਾਈਸ ਪਾਇਲਟ ਨੂੰ ਹਮੇਸ਼ਾ ਅਲਰਟ ਰੱਖਦੀ ਹੈ। ਜੇਕਰ ਪਾਇਲਟ ਜ਼ਿਆਦਾ ਸਮੇਂ ਤੱਕ ਇਸ ਦੀ ਡਿਸਪਲੇ ਨੂੰ ਟੱਚ ਨਹੀਂ ਕਰਦਾ ਤਾਂ ਇਹ ਅਲਾਰਮ ਵਜਾਉਣਾ ਸ਼ੁਰੂ ਕਰ ਦਿੰਦੀ ਹੈ ਤਾਂ ਕਿ ਪਾਇਲਟ ਦਾ ਧਿਆਨ ਹਮੇਸ਼ਾ ਫਲਾਈਟ ਦੇ ਉੱਪਰ ਬਣਿਆ ਰਹੇ। ਨੰਬਰ 6 ਦੇ ਉੱਪਰ ਹੈ ਜੀ ਮਾਊਂਟੇਨ ਸੈਂਸਰ। ਜਦੋਂ ਪਲੇਨ ਲੈਂਡ ਕਰ ਰਿਹਾ ਹੁੰਦਾ ਹੈ ਤਾਂ ਕੁਝ ਥਾਵਾਂ ਤੇ ਉਸਦੇ ਰਾਸਤੇ ਦੇ ਵਿੱਚ ਪਹਾੜ ਆ ਜਾਂਦੇ ਨੇ ਤੇ ਪਾਇਲਟ ਨੂੰ ਇਹਨਾਂ ਪਹਾੜਾਂ ਦੀ ਉਚਾਈ ਦਾ ਚੰਗੀ ਤਰ੍ਹਾਂ ਦੇ ਨਾਲ ਪਤਾ ਨਹੀਂ ਹੁੰਦਾ ਤੇ ਉਹ ਲੈਂਡ ਕਰਦੇ ਸਮੇਂ ਕਈ ਵਾਰ ਇਹਨਾਂ ਨਾਲ ਟਕਰਾ ਕੇ ਕ੍ਰੈਸ਼ ਹੋ ਜਾਂਦੇ ਨੇ। ਸਨ 2000 ਤੱਕ ਅਜਿਹੇ ਹਾਦਸੇ
ਕਰਨਾ ਪੈਂਦਾ ਹੈ ਪਰ ਅੱਜ ਕੱਲ 에어 ਟ੍ਰਾਂਸਪੋਰਟ ਬਹੁਤ ਜ਼ਿਆਦਾ ਵੱਧ ਗਈ ਹੈ ਇਸ ਲਈ ਅਸਮਾਨ ਦੇ ਵਿੱਚ ਵੀ ਇਹਨਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਪਲੇਨ ਆਪਣੀਆਂ ਆਪਣੀਆਂ ਲਾਈਨਾਂ ਦੇ ਵਿੱਚ ਰਹਿਣ ਤੇ ਇੱਕ ਦੂਜੇ ਦੇ ਨਾਲ ਨਾ ਟਕਰਾਉਣ ਇਸ ਲਈ 에어 ਟ੍ਰੈਫਿਕ ਡਿਪਾਰਟਮੈਂਟ ਦੇ ਕੁਝ ਜਹਾਜ਼ਾਂ ਦੇ ਉੱਪਰ ਨਜ਼ਰ ਰੱਖਣ ਲਈ ਕਾਫੀ ਜ਼ਿਆਦਾ ਵਰਕਰ ਮੌਜੂਦ ਹੁੰਦੇ ਨੇ ਇਹਨਾਂ ਦਾ ਕੰਮ GPS ਦੀ ਮਦਦ ਦੇ ਨਾਲ ਪਲੇਨ ਦਾ ਰੂਟ ਚੈੱਕ ਕਰਨਾ ਹੁੰਦਾ ਹੈ ਤੇ ਸਮੇਂ-ਸਮੇਂ ਤੇ ਸਾਰੇ ਪਾਇਲਟ ਨੂੰ ਹਦਾਇਤਾਂ ਦਿੰਦੇ ਰਹਿੰਦੇ ਹਨ ਇਸ ਦੇ ਕਾਰਨ ਹੀ ਪਲੇਨ ਆਪਸ ਦੇ ਵਿੱਚ ਨਹੀਂ ਟਕਰਾਉਂਦੇ ਤੇ ਸੇਫਲੀ ਉਹ ਆਪਣੀ ਡੈਸਟੀਨੇਸ਼ਨ ਤੇ ਲੈਂਡ ਕਰ ਜਾਂਦੇ ਨੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਲੇਨ ਪੂਰੀ ਚੰਗੀ ਤਰ੍ਹਾਂ ਦੇ ਨਾਲ ਬੰਦ ਹੁੰਦਾ ਹੈ ਤੇ ਇਸ ਦੇ ਅੰਦਰ ਨੈਚੁਰਲ ਹਵਾ ਨਾ ਦੇ ਬਰਾਬਰ ਹੀ ਹੁੰਦੀ ਹੈ ਇੱਥੋਂ ਤੱਕ ਕਿ ਪਲੇਨ ਦੀ ਵਿੰਡੋ ਨੂੰ ਵੀ ਖੋਲਿਆ ਨਹੀਂ ਜਾ ਸਕਦਾ ਪਰ ਕੀ ਤੁਸੀਂ ਜਾਣਦੇ ਹੋ ਪਲੇਨ ਦੀ ਵਿੰਡੋ ਦੇ ਵਿੱਚ ਇਹ ਸਮਾਲ ਹੋਲ ਕਿਸ ਲਈ ਹੁੰਦੇ ਨੇ ਇਹਨਾਂ ਛੋਟੇ ਹੋਲ ਨੂੰ ਇੱਕ ਖਾਸ ਮਕਸਦ ਦੇ ਲਈ ਬਣਾਇਆ ਜਾਂਦਾ ਹੈ ਜਿਨ੍ਹਾਂ ਨੂੰ ਕਿ ਬੀਡ ਹੋਲ ਕਿਹਾ ਜਾਂਦਾ ਹੈ ਇਹ ਜਹਾਜ਼ ਦੀ ਹਰ ਇੱਕ ਵਿੰਡੋ ਦੇ ਵਿੱਚ ਮੌਜੂਦ ਹੁੰਦੇ ਨੇ ਇਹਨਾਂ ਦਾ ਇੱਕ ਬਹੁਤ ਜ਼ਰੂਰੀ ਕੰਮ ਹੁੰਦਾ ਹੈ ਕਿ ਹਵਾ ਦੇ ਦਬਾਅ ਨੂੰ ਬਰਾਬਰ ਕਰਨਾ ਇਹ ਹੋਲ ਜਹਾਜ਼ ਦੇ ਅੰਦਰ ਤੇ ਬਾਹਰ ਦੀ ਹਵਾ ਦੇ ਵਿਚਕਾਰ ਬੈਲੈਂਸ ਬਣਾ ਕੇ ਰੱਖਦੇ ਨੇ ਜੇਕਰ ਇਹ ਛੋਟੇ-ਛੋਟੇ ਹੋਲ ਨਾ ਹੋਣ ਤਾਂ ਜਹਾਜ਼ ਦੇ ਅੰਦਰ ਦੀ ਹਵਾ ਦੇ ਪ੍ਰੈਸ਼ਰ ਦੇ ਕਾਰਨ ਇਸ ਦੀਆਂ ਖਿੜਕੀਆਂ ਟੁੱਟ ਜਾਣਗੀਆਂ ਇਸ ਲਈ ਪਲੇਨ ਦੇ ਵਿੱਚ ਇਹ ਟਾਈਨੀ ਹੋਲ ਬਹੁਤ ਜ਼ਿਆਦਾ ਮਹੱਤਵਪੂਰਨ ਹੁੰਦੇ ਨੇ ਤੁਹਾਡੇ ਵਿੱਚੋਂ ਕੁਝ ਲੋਕਾਂ ਨੇ ਇਹ ਨੋਟ ਕੀਤਾ ਹੋਵੇਗਾ ਕਿ ਪਲੇਨ ਦੀਆਂ ਕੁਝ ਸੀਟਾਂ ਦੇ ਉੱਪਰ ਅਜਿਹੇ ਕੁਝ ਟ੍ਰਾਇੰਗਲ ਦੇ ਸਟicker ਲੱਗੇ ਹੁੰਦੇ ਨੇ ਇਹ ਰੈੱਡ ਜਾਂ ਬਲੈਕ ਕਲਰ ਦੇ ਟ੍ਰਾਇੰਗਲ ਦੇ ਸਟicker ਹੁੰਦੇ ਹਨ ਪਰ ਕੀ ਤੁਸੀਂ ਜਾਣਦੇ ਹੋ ਇਹ ਕਿਉਂ ਲਗਾਏ ਜਾਂਦੇ ਨੇ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਤਾਂ ਇਹਨਾਂ ਦੇ ਉੱਪਰ ਧਿਆਨ ਹੀ ਨਹੀਂ ਦਿੰਦੇ ਪਰ ਇਹਨਾਂ ਦਾ ਬਹੁਤ ਜ਼ਿਆਦਾ ਮਹੱਤਵਪੂਰਨ ਕੰਮ ਹੁੰਦਾ ਹੈ ਇਹ ਜਹਾਜ਼ ਦੇ ਅੰਦਰ ਉਹ ਪੁਆਇੰਟ ਹੁੰਦੇ ਹਨ ਜਿੱਥੋਂ ਜਹਾਜ਼ ਦੇ ਵਿੰਗ ਜਾਨੀ ਕਿ ਫਰਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਦੇਖਿਆ ਜਾ ਸਕਦਾ ਹੈ ਇਹਨਾਂ ਨੂੰ ਜਹਾਜ਼ ਦੇ ਵਿੱਚ ਜਹਾਜ਼ੀ ਅਮਲੇ ਜਾਂ ਕਈ ਕਰੂ ਮੈਂਬਰ ਦੀ ਆਸਾਨੀ ਦੇ ਲਈ ਲਗਾਇਆ ਜਾਂਦਾ ਹੈ ਪਰ ਜੇਕਰ ਤੁਸੀਂ ਵੀ ਅਜਿਹੇ ਸਟicker ਵਾਲੀਆਂ ਸੀਟਾਂ ਦੇ ਉੱਪਰ ਬੈਠੋਗੇ ਤਾਂ ਤੁਹਾਨੂੰ ਵੀ ਪਲੇਨ ਦਾ ਇੱਕ ਖੂਬਸੂਰਤ ਨਜ਼ਾਰਾ ਦੇਖਣ ਨੂੰ ਮਿਲੇਗਾ ਯੈਲੋ ਹੁੱਕ ਜ਼ਿਆਦਾਤਰ ਲੋਕ ਜਦੋਂ ਪਲੇਨ ਦੇ ਵਿੱਚ ਸਫ਼ਰ ਕਰਦੇ ਨੇ ਉਹਨਾਂ ਦਾ ਜ਼ਿਆਦਾਤਰ ਸਮਾਂ ਜਹਾਜ਼ ਦੀ ਵਿੰਡੋ ਤੋਂ ਬਾਹਰ ਦੇਖਦੇ ਸਮੇਂ ਹੀ ਗੁਜ਼ਰਦਾ ਹੈ ਪਰ ਕੀ ਤੁਸੀਂ ਕਦੇ ਪਲੇਨ ਦੇ ਵਿੱਚ ਲੱਗੀਆਂ ਹੋਈਆਂ ਇਹ ਯੈਲੋ ਹੁੱਕ ਨੂੰ ਧਿਆਨ ਦੇ ਨਾਲ ਦੇਖਿਆ ਹੈ ਛੋਟੀਆਂ-ਛੋਟੀਆਂ ਹੁੱਕ ਐਮਰਜੈਂਸੀ ਦੇ ਸਮੇਂ ਜਹਾਜ਼ ਦੇ ਵਿੱਚ ਬਹੁਤ ਜ਼ਿਆਦਾ ਮਹੱਤਵਪੂਰਨ ਕੰਮ ਕਰਦੀਆਂ ਨੇ ਮੰਨ ਲਓ ਜੇਕਰ ਕੋਈ ਜਹਾਜ਼ ਦੇ ਵਿੱਚ ਖਰਾਬੀ ਆ ਜਾਂਦੀ ਹੈ ਤਾਂ ਉਸ ਦੀ ਐਮਰਜੈਂਸੀ ਲੈਂਡਿੰਗ ਪਾਣੀ ਦੇ ਉੱਪਰ ਕਰਵਾਉਣੀ ਪੈਂਦੀ ਹੈ ਤਾਂ ਜਹਾਜ਼ ਦੇ ਦਰਵਾਜ਼ਿਆਂ ਦੇ ਨਾਲ ਇੱਕ ਇਨਫਲੇਸਾਈਡਰ ਬਾਹਰ ਆ ਜਾਂਦੀ ਹੈ ਤੇ ਇਸ ਸਲਾਈਡਰ ਨੂੰ ਇਹਨਾਂ ਹੁੱਕਾਂ ਦੇ ਨਾਲ ਹੀ ਬੰਨਿਆ ਜਾਂਦਾ ਹੈ ਜੇਕਰ ਇਹ ਹੁੱਕ ਜਹਾਜ਼ ਦੇ ਵਿੱਚ ਨਾ ਹੋਣ ਤਾਂ ਸਲਾਈਡਰ ਇੱਕ ਥਾਂ ਤੇ ਨਹੀਂ ਰੁਕੇਗੀ ਤੇ ਇੱਧਰ-ਉੱਧਰ ਹੋ ਜਾਵੇਗੀ ਜਿਸ ਦੇ ਕਾਰਨ ਪੈਸੇਂਜਰ ਸਮੁੰਦਰ ਦੇ ਵਿੱਚ ਵੀ ਡਿੱਗ ਸਕਦੇ ਨੇ ਤੇ ਇਹ ਸਲਾਈਡਰ ਦੀ ਮਦਦ ਦੇ ਨਾਲ ਪੈਸੇਂਜਰ ਜਹਾਜ਼ ਦੇ ਵਿੱਚੋਂ ਸੇਫਲੀ ਬਾਹਰ ਨਿਕਲ ਸਕਦੇ ਨੇ ਇਸ ਲਈ ਇਹ ਹੁੱਕ ਬਹੁਤ ਜ਼ਿਆਦਾ ਮਹੱਤਵਪੂਰਨ ਹੁੰਦੀਆਂ ਨੇ ਪਾਇਲਟ ਦਾ ਕੈਬਨ ਹਮੇਸ਼ਾ ਡਾਇਲ ਸੈਂਸਰ ਤੇ ਇੰਡੀਕੇਟਰ ਦੇ ਨਾਲ ਭਰਿਆ ਹੁੰਦਾ ਹੈ ਇਸ ਦਾ ਕਾਰਨ ਇਹ ਹੈ ਕਿ ਜਹਾਜ਼ ਦੇ ਵਿੱਚ ਬਹੁਤ ਜ਼ਿਆਦਾ ਸੈਂਸਰ ਹੁੰਦੇ ਨੇ ਜਿਵੇਂ ਕਿ GPS ਲੈਟੀਟਿਊਡ ਐਟੀਟਿਊਡ ਅਤੇ ਹਵਾ ਦੇ ਪ੍ਰੈਸ਼ਰ ਵਾਲੇ ਪਰ ਕਈ ਵਾਰ ਅਜਿਹਾ ਹੁੰਦਾ ਹੈ ਕਿ ਜਹਾਜ਼ ਦਾ ਕੋਈ ਸੈਂਸਰ ਗਲਤ ਇਨਫੋਰਮੇਸ਼ਨ ਦੇਣੀ ਸ਼ੁਰੂ ਕਰ ਦਿੰਦਾ ਹੈ ਇਸ ਤੋਂ ਬਚਣ ਦੇ ਲਈ ਹੀ ਜਹਾਜ਼ ਦੇ ਅੰਦਰ 3 ਸੈਂਸਰ ਲਗਾਏ ਜਾਂਦੇ ਹਨ ਫਿਰ ਜਦੋਂ ਕੋਈ ਅਜਿਹੀ ਸਿਚੁਏਸ਼ਨ ਆਉਂਦੀ ਹੈ ਜਦੋਂ ਕੋਈ ਸੈਂਸਰ ਗਲਤ ਜਾਣਕਾਰੀ ਦੇ ਰਿਹਾ ਹੋਵੇ ਤਾਂ ਅਜਿਹੀ ਹਾਲਤ ਦੇ ਵਿੱਚ ਪਾਇਲਟ ਕੋਲ ਇੱਕ ਨਹੀਂ ਬਲਕਿ 3 ਆਪਸ਼ਨਾਂ ਹੁੰਦੀਆਂ ਹਨ ਤੇ ਇਹਨਾਂ 3 ਸੈਂਸਰਾਂ ਦੇ ਵਿੱਚੋਂ ਜਿਹੜੇ 2 ਸੈਂਸਰ ਦੀ ਰੀਡਿੰਗ ਸੇਮ ਹੁੰਦੀ ਹੈ ਪਾਇਲਟ ਉਸ ਨੂੰ ਹੀ ਫੋਲੋ ਕਰਦਾ ਹੈ ਇਹ ਸਾਂਝੀ ਐਰੋਪਲੇਨ ਜਾਨੀ ਕਿ ਜਹਾਜ਼ ਦੇ ਨਾਲ ਜੁੜੇ ਹੋਏ ਕੁਝ ਰੋਚਕ ਤੱਤ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਸਾਡੇ ਫੇਸਬੁੱਕ ਪੇਜ ਜੋਟੀਵੀ ਨੂੰ ਜ਼ਰੂਰ ਫੋਲੋ ਕਰਨਾ ਧੰਨਵਾਦ